subscribe to our YouTube channel. Press the bell icon to get the latest updates. Mainu yaad hai jadon meri ghar wali ithe MLA hundi si te sare pind nu 43 crore rupiya aaya si te oh jo lagya kinna kinna nahi eh mainu dikhda nahi si te ajj main tade kol sirf ek इल्तजा करना और बड़ी साफ तुहानू एक चॉइस देना आया चयन देना आया वेखो सारे पंजाब च किन्ने पिंड होने 12518 पिंड जे मुदल दे साइज दे किसे भी पिंड दे विच 5 साल दे विच इन्ना विकास होया होवे और इन्नियां टाइलां इन्नियां सड़कां और स्ट्रीट लाइटा और इन्ने करोड़ रुपये लगे हो ते मैं टंगा थलो निकल के आ जा ए इन्नी गल है सवाल ये है कि यह जी टाइल ये कितने सी बजी थी आज जो लगती सी थे ये जो सड़क याद करके देखो ये नहीं पता नहीं सड़क से टोया या टोए से सड़क कोई नवी वोटी ले जाता ना पाओ पाओ के पीछे दे तरह दे रहेगी के टहगी ए किने बनाई ने ओ ओ पीछे पक्का किने कराया स्टेडियम किने बनाया एह जिया तुसी 50 चीजा हो होर ते होर इथे आके मंदिर तक बना के गया नवजोत सिंह मूर्तियां तक स्थापित करके दे ते किथे सीगा ए तस्कर ये 10 साल का कितने सी ये जड़े करोड़ा रुपये इस मुदल पिंड के उत्ते लगे है ये प्रमाण नहीं कोयल कूक नाल पेड़ फल नाल खेत उपज नाल ते बंदा आपदे कर्म नाल हुंदा कोई बबूल का बूटा ला के अंब नहीं ला सकता देखो अंब बीज के कंडे नहीं ला सकता इस करके मेरे कर्म बोलते हैं जिम्मे जो मैं क्रिकेट खेलता सी ना अगला कहता सिद्धू साहब तू बोलता नहीं वह मैं क्या मेरे छिके बोल दे इतने कर्म बोल दे यह सड़क बोल दिया ने यह जो कुछ पक्का होया वो बोलता तो मैं तो पूछता धर्म भुखिया रजाना है रोंदिया हसाना है उजड़िया हसाना है जदों करोना होया जदों करोना होया 1.5 करोड़ रुपये का राशन नवजोत सिंह सिद्धू ने आपकी जेब दे विचों दिता ते इत्थे भी 10 to 20 lakh रुपये का राशन है जे इस लंबू तस्कर की एक रोटी आई हो मैं वोट ना पाई जाओ मैं सच ते खड़ा धर्म ते खड़ा मैं उन्हां बंदियां चो नहीं जिहड़ा सवेरे शाम लोगों नूं कुटे लुटे अज एक वीडियो वायरल हो रही है कल सुखा आया इतने गोलगप्पा ऐ लगता जिवें प्रकार लैके वाया हूं देखिया ना ये तो ढिड संभलता नहीं है पंजाब कितों सामना ये थले बूट नहीं दिखते इन ते ऐसा डफर आदमी है कहूं मेरे पिता समान बादल साहब वो कहना मैं तेरा पिता ही हूं इन्हू ये नहीं पता मेरा बाप है कल इत आया ते आ वीडियो तो मैं दिखा वीडियो देखो 200 या 300 कुर्सी लगी है ते बंदा एक नहीं बैठा कुत्ते पूछा मार दे फिरते समझा नहीं बाहरले बंदे लिया के आ बोर्ड जे धक्या नाल ला के इहनू कह जे बोर्ड ही लाउणा होए ढंगिया जे बोर्ड ही लाउणा ते सिद्धू वांग ला ना दिलां दे विच ला बोर्ड इत वसना यह लोग सब समझते हैं कि हराम के पैसों कदे भाग नहीं लगते इस करके मैं थोड़े को अज इस करके आया भी अज तुम देख लो कोई 50 lakh च विकन वाला है जिन्हें ये सब लीर ने लीर कोई चज का बंदा ये गया ईमान से खड़ा बंदा गया हो कोई धर्म से खड़ा बंदा गया हो तो दसो इनू जे इस शहर च लिया इस पिंड मूदल च लिया घर घर
चिट्टा बेचा करो ते जिहड़े चार जवाक डोले डोले जे बणाउंदे आ ना इहनां दे पेंसलां वरगे शरीर होणगे हूं करदे फिरदे धंधा करन वाले लोग ने इहना सियासत दे विच किसे दा भला कीता है संदीप ट्रांसपोर्ट माधो के ट्रांसपोर्ट अजिहे 70 ट्रांसपोर्टा कृपाना ला ला खोईआं इहनां ने 2 बसां 6000 बसा बना लिया तेन सुखे पुछो भी एदा नाम सुखा गप्पी किने रखे सिद्धू ने रखे कैलीफोर्निया बना दू पानी च चलन वाली बसा चला दू पानी च उतर मछिया फड़ते आयो मछिया फड़ते आयो ते फिर बाहर निकलो तो सड़क से आयो सड़क से बंब चलायो सड़क नहीं टुटनी फड़ लो पूछे होटल पाले पंजाब के दुखों के उत्ते सुख विलास पाते सारे पंजाब के होटल मारते बसा पा लिया हर पास्यों ये बंदे धर्मी निकले राजा जो व्यापारी हो जाता ना तो फिर उस वक्त प्रजा की मौत हो जाती तो इन्होंने लोगों ने 10 साल जो किया वो तो सब तो वड्डा गुनाह सी भी इन्होंने गुरु साहब की बेअदबी की गुरु साहब के अंग नालियां च रोले यो बंदे ने यो बंदा है जिदे करके अज भी लखां मावां दी पुत्तां दे जिहड़े सिवे ने अज भी उहनां दीआं छातियां च वलदे मैं तुहानूं कहिंदा भी 23 तरीक नूं अजे नूं बेल नहीं मिली 23 तरीक नूं अंदर जाऊ ते मैं वेखू पिछे करके पटा लिखा होगा पटे दे उत्ते लिखा होगा आन मिलो सजण तर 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 बांदर वेखे ना बांदर इहनूं कैप्टन बांदर ही कहिंदा हुंदा सी है भी बांदर ही इहदे पल्ले की है एक बार बंदा एमएलए बणे इहनूं मंत्री बणादा इहदी भैण जी घरों रुसके पर बादल नूं कहिंदी मेरा भाई मंत्री बणाओ इह पल्ले की है सिद्धू 30 साल इंडिया खेडिया 25 साल टीवी ते राज कीता जिथे मैरिट ऑनर हुंदी है हैं 4 बार एमएलए ते हो इहदा की है गन्ने तो गंढेरी मिठी गुड़ तो मिठा राला भाई तो भतीजा प्यारा सब तो प्यारा साला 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 ये साला है सुखबीर दा होर की ठोके मारो ताड़ी जिहड़ी मैं गल सही कह दब के कहिंदा मैं शीजू शाह मैनू सूप पिआउंदा हुंदा है टुट्टी हरी ग्वालस च आया सी ते मैनू सूप पिआउंदा हुंदा नौकरां वांगू बाहर खड़ा हुंदा शीजू शाह नूं बुला लो मूह च डड्डू पाया सिद्धू शाह नूं फलाड़ो मैं आना मैं कहना दस की गल है की होया भाजी मैं तुहाडे लई सूप बनाए सूप ओहदे च बिल्ड कलम ते नाल मैं कहा नाल की भाजी लूडल खाओ लूडल ओह सेवियां जी आउंदे ने ए यूपी दा भैया उथों हरी टुट्टी कॉलेज च इत्थे आया खड़कदी कॉलेज च इहदे प्लाट विकदे हुंदे उत्थे गोरखपुर ते अज वेखो ਕਿੰਨਾ ਹਰਾਮ ਕੀਤਾ ਇਹਨਾਂ ਲੋਕਾਂ ਨੇ ਲੜਾਈ ਉਹ ਹਰਾਮ ਤੇ ਇਮਾਨ ਦੀ ਹੈ ਮਿੱਤਰੋ ਸਵਾਲ ਇਹੀ ਹੈ ਕਿ ਜੇ ਸਿੱਧੂ ਨੇ ਵਿਕਾਸ ਕਰਾਇਆ ਜੇ ਟਾਈਲਾਂ ਸਿੱਧੂ ਨੇ ਲਵਾਈਆਂ ਜੇ ਸੜਕਾਂ ਪੱਕੀਆਂ ਕੀਤੀਆਂ ਜੇ ਗਰਾਊਂਡ ਬਣਾਏ ਆ ਜੇ ਪੰਚਾਇਤ ਵਾਲਾ ਉਹ ਸਾਰਾ ਕੁਝ ਪੱਕਾ ਕੀਤਾ ਜੇ ਉਹ ਮੂਦਲ ਦੇ ਸਾਹਮਣੇ ਉਹ ਵੇਰਕੇ ਨੂੰ ਸੜਕੇ ਜਾਂਦੀ ਹੁੰਦੀ ਹਾਲ ਯਾਦ ਕਰਕੇ ਵੇਖੋ ਤੋ ਤੁਹਾਨੂੰ ਮੈਂ ਪੁੱਛਦਾ ਸਾਰੇ ਬੰਦੇ ਯਾਦ ਕਰਕੇ ਵੇਖੋ ਕਿ ਜਿਹੜੀ ਉਹ ਸੜਕ ਫੇਰ ਕਿਉਂ ਆ ਜਾਂਦੀ ਹੈ ਮੂਦਲ ਤੋਂ ਫੇਰ ਕੇ ਉਹਦਾ ਕੀ ਹਾਲ ਹੁੰਦਾ ਆ ਕੀ ਕਹਿੰਦਾ ਬਹੁਤ ਬੁਰਾ ਹਾਲ ਸੀ ਤੇ ਅੱਜ ਸਿੱਧੂ ਦੀਆਂ ਗੱਲਾਂ ਵਰਗੀਆਂ ਸੜਕਾਂ ਨੇ ਉਹ ਠੋਕੋ ਤਾੜੀ ਇਹ ਕਿਹਨੇ ਪਾਈਆਂ ਤੇ ਕਿੱਥੇ ਸੀ ਇਹ ਡਰਦੇ ਆ ਇਹ ਸਿੱਧੂ ਤੋਂ ਡਰਦੇ ਆ ਜੇ ਸਿੱਧੂ ਨੂੰ ਕੁਰਸੀ ਮਿਲ ਗਈ ਜੇ ਸਿੱਧੂ ਨੂੰ ਨਿਰਣੇ ਲੈਣ ਦੀ ਤਾਕਤ ਮਿਲ ਗਈ ਇਹ ਸਾਡੇ ਬਾਜ਼ਾਰ ਬੰਦ ਕਰ ਦੂ ਸਾਰਾ ਮਾਫੀਆ ਮੁਕਾ ਦੂ ਔਰ ਲੋਕਾਂ ਨੂੰ ਸਹੂਲਤਾਂ ਦੇ ਦੂ ਇਹ ਸੂਬੇ ਦਾ 40,000 ਕਰੋੜ ਰੁਪਇਆ ਲੁੱਟਿਆ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ 80,000 ਕਰੋੜ ਕਰਕੇ ਕਲਿਆਣਕਾਰੀ ਸੂਬਾ ਬਣਾ ਦੂ ਪੰਜਾਬ ਇਹ ਡਰਦੇ ਆ ਇਸ ਗੱਲ ਤੇ ਜੇ ਸਿੱਧੂ ਆ ਗਿਆ ਰਾਤ ਨੂੰ ਸੁੱਤਾ ਪਿਆ ਉੱਠ ਖੜਦਾ ਹੈ ਇੱਥੇ ਤਰਨ ਤਰਨ ਨੇ ਕਿਹਾ ਕਿਸੇ ਦੋਸਤ ਨੂੰ ਮੇਰੇ ਨੂੰ ਕੱਲਾ ਹੀ ਬੈਠਾ ਕਹਿੰਦਾ ਸਿੱਧੂ ਤਾਂ ਨਹੀਂ ਬਣ ਸਕਦਾ ਮੁੱਖ ਮੰਤਰੀ
दो मिनट चुप रहा फिर कहता बन भी सकता बन भी सकता फिर बन गया बर्बाद कर दूंगा इस करके आया इतने हराम के पैसे लेके ये तुम देखियो भी दस साल कदे इतने बढ़िया है दस साल इन्हें कोई मंदिर इतने बनाया दस साल जिन्हें सड़क पाई दस साल के टाइल लवाई कोई दस साल कोई सीवर पाया होर तो होर करोना काल के एक बोरी आटे की भेजी इतने थोड़े को यही सवाल ने ते जे नवजोत सिंह सिद्धू ने किया तो वोटा पा दियो ते जे इस तस्कर ने किया ते इनू पा दियो सवाल तो इन्ना ही है और कोई सवाल नहीं है और मैं तुहानू कह दिना अज लिख के लै लैना जिन्ना पैसा इस कले मूदल च लग्या जे पंजाब किसी पिंड दे विच लग्या होवे तो मैनू वोट लो हुण कनौली वाला कहिंदा पानी दा विकास कराता ते सब तो वड्डा राह जिहड़ा उह चलाता मैं कह लाइना छड अहीं तां टाइना ते वी चलाता सारे पासे चलाता कहिड़ी थां छड्डी है दस कहिड़ी थां छड्डी है परचे पाऊ लोकां दे बिजनेस खोऊ ए डराऊ ए लोकां नू कटाऊ ए डरा के रो पाऊ ए सारा कुछ कहिंदा मैं सिद्धू साहब नू मुहब्बत सिखाण आया देख देख ए देदा जीजू हैं अन्ना गुरु बहरा चेला दोनों नरक च खेलन खेला इन्हां दा उही हाल है दोवां दा अन्ना मारे अन्नी नू ते कसुन वजे थमी नू राम मलाई जोड़ी एक अन्ना एक कोड़ी ये लोग 14 सीटा ते क्यों आए 45 सीटा सी घट तो घट इन्हां दी हर बार आमन भाजी खड़ा है नू पुछो जदों बरनाले दी सरकार सी ते बादल अट्टी सट्टी ला के 40-45 लै जांदा हुंदा ते 14 क्यों आई क्यों क्योंकि ये वो लोग ने जिन्हां ने वोटां खातर गुरु साहब की बेअदबी कराई सौदे किते गोलक चोर ने भाई रजीत सिंह का गोलक चोर तगड़े तो तगड़ा उही पंथ इन्हां दे खिलाफ खड़ा सी बादल दे मूंह ते जुत्ती वजी तां छापी इत्थे जुत्ती इहदे गोहे वजे इहदी घरवाली नूं गोहे लै खड़े उत्थे ਇਹ ਲੰਬੂ ਤੇ ਵੜਿਆ ਹੀ ਨਹੀਂ ਉਧਰ ਹੈ ਕਿਉਂ ਵਜੇ ਕੰਧਾਂ ਭੰਨ ਕੇ ਭੱਜੇ ਲੋਕ ਤੇ ਨਵਜੋਤ ਸਿੰਘ ਸਿੱਧੂ ਨੇ ਕਿਸੇ ਇੱਕ ਬੰਦੇ ਦੇ ਉੱਤੇ ਪਰਚਾ ਕਰਾਇਆ ਹੋਵੇ ਤੇ ਮੈਨੂੰ ਵੋਟ ਨਾ ਕਿਸੇ ਇੱਕ ਬੰਦੇ ਦੇ ਤਸ਼ੱਦਦ ਕਰਾਇਆ ਹੋਵੇ ਤੇ ਮੈਨੂੰ ਵੋਟ ਨਾ ਪਾਇਓ ਜਿੰਨਾ ਭਲਾ ਕਰ ਸਕਦਾ ਸੀ ਕੀਤਾ ਨੀਲੇ ਕਾਰਡ ਬਣਾਏ ਤੇ ਇਹਨਾਂ ਵਾਲਾ ਸਰਪੰਚ ਕਿੱਧਰ ਗਿਆ ਛਕ ਲਿਆ ਮਾਲ ਛਕ ਲਿਆ ਮਾਲ ਤੇ ਉਦੋਂ ਦੀ ਕਬਜ ਹੋਈ ਹੈ ਨਿਕਲਦਾ ਹੀ ਨਹੀਂ ਹਾਲ ਇਹ ਹੈ ਕਿ ਹਰਾਮ ਦਾ ਪੈਸਾ ਜਦੋਂ ਕੋਈ ਖਾ ਲੈਂਦਾ ਹੈ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਤਾਂ ਹੀ ਤੇ ਬਾਬਾ ਨਾਨਕ ਭਾਈ ਲਾਲੋ ਦੇ ਘਰੇ ਖੜਿਆ ਸੀ ਤੇ ਉਹਦੀ ਹੱਕ ਲਾਲ ਦੀ ਰੋਟੀ ਚੋਂ ਦੁੱਧ ਕੱਢਿਆ ਸੀ ਹੁਣ ਇਹ ਮਲਕ ਭਾਗੋਰਾ ਰਲ ਗਿਆ ਤੇ ਜਦੋਂ ਵਿਕਾਸ ਕਰਾਉਣ ਦਾ ਭਾਜੀ 50 ਲੱਖ ਭਾਜੀ 20 ਲੱਖ ਇੱਥੇ ਫੰਕਸ਼ਨ ਕਰਾਉਂਦਾ ਹੁੰਦਾ ਮੈਂ ਕਰੋੜ ਰੁਪਏ ਦਾ ਚੈੱਕ ਦੇ ਕੇ ਗਿਆ ਚਿੱਟੂ ਸ਼ਾਹ ਜਿੰਦਾ ਬਾ ਚਿੱਟੂ ਸ਼ਾਹ ਜਿੰਦਾ ਬਾ ਉਹ ਜਾਂ ਤੂੰ ਫਟੇ ਮੂੰਹ ਤੇਰੇ ਹੋਏ ਲੱਖ ਲਾਣ ਤੇਰੇ ਜੰਮਣ ਤੇ ਹੈ ਲੋਕੀ ਆਪਦੀ ਮਾਂ ਨੂੰ ਮਾਂ ਕਹਿੰਦੇ ਤੂੰ ਆਪਦੀ ਮਾਂ ਨੂੰ ਪਿੱਛੇ ਸ਼ੁਰੂ ਮਾਰਦਾ ਵੇ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਤੇ ਅਜੇ 4 ਦਿਨ ਪਹਿਲਾਂ ਦਾ ਇਹ ਭਾਜੀ ਮੇਰੇ ਘਰ ਦੇ ਨਾਲ ਪਰਨਾਲਾ ਚੱਲਦਾ ਉੱਥੇ ਨਾ ਸੜਕ ਪੱਕੀ ਕਰਾ ਦਿਓ ਤੇ ਹੁਣ ਤੇਰੀ ਡੀਲ ਪੱਕੀ ਹੋ ਗਈ ਹਰਾਮ ਦੇ ਪੈਸਿਆਂ ਚ ਵਿਕਿਆ ਓਏ ਹੈ ਉਹ ਸਰਪੰਚ
ਪੰਚਾ ਦੁਆ ਕਰ ਵੀ ਸਿੱਧੂ ਨੂੰ ਤਾਕਤ ਨਾ ਮਿਲੇ ਜੇ ਮਿਲੀ ਨਾ ਤੇ ਫਿਰ ਵੇਖੀ ਸਹੀ ਬੰਦਾ ਕੀ ਹੁਣ ਤੂੰ ਵੇਖੀ ਸਹੀ ਫਿਰ ਬਣਦਾ ਕੀ ਹੈ ਐਤਕੀ ਮੈਂ ਅੱਜ ਥੁੱਕ ਕਹਿ ਕੇ ਚੱਲੇ ਮੈਂ ਅੱਜ ਤੱਕ ਕਿਸੇ ਦਾ ਨੁਕਸਾਨ ਨਹੀਂ ਕੀਤਾ ਮੈਂ ਅੱਜ ਤੱਕ ਨੁਕਸਾਨ ਨਹੀਂ ਕੀਤਾ ਪਰ ਜਿਹੜੇ ਇਸ ਪਿੰਡ ਨਾਲ ਨਹੀਂ ਨਾ ਖੜੇ ਜਿਹੜੇ ਵਿਕਾਸ ਨਾਲ ਨਹੀਂ ਨਾ ਖੜੇ ਜਿਹੜੇ ਇਮਾਨ ਨਾਲ ਨਹੀਂ ਨਾ ਖੜੇ ਜਲੇਬੀਆਂ ਨੂੰ ਇਕੱਠੇ ਕਰੂੰ ਮਰੂੰਡੇ ਬਣਾਉ ਮਰੂੰਡੇ ਤੇ ਵੇਖੀ ਕਹਿ ਕੇ ਬਣਾਉ ਤੇ ਸੁਣੋ ਲੰਬੂ ਤੈਨੂੰ ਕੋਈ ਬੋਲਣ ਵਾਲਾ ਬਣਿਆ ਨੀ ਤੈ ਆ ਵੇਖ ਸਿੱਧੂ ਖੜਾ ਤੂੰ ਕਹਿੰਦਾ ਸਿੱਧੂ ਦੱਸੇ ਉਹਨੇ ਕੀਤਾ ਕੀ ਲੈ ਮੈਂ ਤਾਂ ਇੱਥੇ ਦੱਸ ਗਿਆ ਤੇਰੀਆਂ 40 ਪੁਸ਼ਤਾਂ ਜਿਹੜੀਆਂ ਡੈਰ ਨੂੰ ਰੋਟੀ ਖਵਾਉਂਦੀਆਂ ਰਹੀਆਂ ਤੇਰੀਆਂ 40 ਪੁਸ਼ਤਾਂ ਜਿਹੜੀਆਂ ਅੰਗਰੇਜ਼ਾਂ ਨਾਲ ਖੜ ਕੇ ਲੜਦੀਆਂ ਰਹੀਆਂ ਲੈ ਮੈਂ ਕਹਿੰਦਾ ਓਏ ਲੰਬੂ ਢੰਗ ਏ ਕਿ ਨਵਜੋਤ ਸਿੰਘ ਸਿੱਧੂ ਨੇ ਕਰਤਾਰਪੁਰ ਦਾ ਲਾਂਘਾ ਖਿਲਾਇਆ ਜੇ ਤੇਰੇ ਚੋਂ ਕਿਸੇ ਨੇ ਰੱਤੀ ਭਰ ਵੀ ਕੋਈ ਕੀਤਾ ਹੋਵੇ ਤਾਂ ਦੱਸ ਹਾਥੀ ਚੱਲੇ ਵਿੱਚ ਬਾਜ਼ਾਰ ਤੇ ਭਉ ਭਉ ਹੋਵੇ 1000 ਸੁਣੋ ਲੱਡੂ ਸਰਪੰਚਾ ਕਈ ਵਾਰ ਹਾਥੀ ਤੁਰਿਆ ਜਾਂਦਾ ਹੁੰਦਾ ਨਾ ਤੇ ਉਹਦੇ ਅੱਗੇ ਚੂਹਾ ਆ ਜਾਂਦਾ ਤੇ ਹਾਥੀ ਖੜੋ ਜਾਂਦਾ ਉਹਦਾ ਖੜੋਣਾ ਉਹਦੀ ਕਮਜ਼ੋਰੀ ਨਹੀਂ ਉਹਦੀ ਦਾਨਿਸ਼ਮੰਦੀ ਉਹਦੀ ਦਇਆਸ਼ੀਲਤਾ ਵੀ ਜਾ ਹੋਵੇ ਲੰਘ ਜਾ ਮੇਰੇ ਪੈਰ ਥੱਲੇ ਆ ਕੇ ਅੰਤੜੀਆਂ ਖਿਲਰ ਜਾਣਗੀਆਂ ਹੈ ਇਹ ਪੱਲੇ ਹੀ ਕੱਖ ਨਹੀਂ ਇਹ ਰਾਤ ਨੂੰ 500 ਰੁਪਈਏ ਦਾਰੂ ਦੀਆਂ ਬੋਤਲਾਂ ਤੇ ਵੋਟਰ ਕਾਰਡ ਖਰੀਦਣਗੇ 5000 ਲੈ ਲਓ ਇਹੀ ਕਰਦੇ ਰਹੇ ਕੀ ਆਪਦੇ ਅਗਲੇ 5 ਸਾਲ ਦੇ ਅਧਿਕਾਰ ਤੁਸੀਂ 5000 ਚ ਵੇਚ ਦੇਣੇ ਸ਼ਰਾਬ ਦੀ ਪੇਟੀ ਚ ਦੇ ਦੇਣੀ ਸਿੱਧੂ ਨੇ ਨਹੀਂ ਕਰਨਾ ਇਸ ਕਰਕੇ ਜਦੋਂ ਇਹ ਰਾਤ ਨੂੰ ਆਵੇ ਨਾ ਰੇਟ ਵੱਧ ਗਿਆ ਜੋ ਯਾਰ 10000 ਜੋ ਯਾਰ ਅੱਛਾ ਕਹਿੰਦੇ ਕਿ 10000 ਹਾਂ ਸ਼ਾਬਾਸ਼ ਆ ਰੇਟ ਲਾਇਆ ਮੂਦਲ ਦੇ ਜੱਟਾਂ ਦਾ ਇਹਨੇ ਹੈ ਤੈਨੂੰ ਬਾਂਦਰ ਬਣਾਵਾਂਗੇ ਓਏ ਤੇ ਪਤਾ ਲੱਗੂ ਪਿੱਛੋਂ ਸਮਝਦਾ ਨਾ ਤੇ ਜਦੋਂ ਰਾਤ ਨੂੰ ਦਾਰੂ ਦੂਰੂ ਲੈ ਕੇ ਆਵੇ ਨਾ ਬੱਬੂ ਮਾਨ ਵਾਲਾ ਗਾਣਾ ਲਾ ਲਿਓ ਰਾਤੀ ਮਿਲਣਾ ਆਈ ਓਏ ਪਿੰਡ ਪੈਰਾ ਲੱਗਦਾ ਆ ਦਵਨ ਦਾ ਸੁਣ ਮੈਨੂੰ ਕਹਿੰਦਾ ਵੋਟਾਂ ਵਾਟਾਂ ਤੁਸੀਂ ਪਾ ਕੇ ਜਦੋਂ 20 ਤਰੀਕ ਨੂੰ ਵੋਟਾਂ ਪਾ ਲਿਓ ਨਾ ਤੇ ਉਦੋਂ ਤੁਹਾਡੀ ਥੱਲੀ ਹੋ ਜੇ ਉਦੋਂ ਬਾਅਦ ਆ ਕੇ 1 ਕਰੋੜ ਰੁਪਇਆ ਲੈ ਜਾਓ ਜੋ ਕਰ ਖਾਲੀ ਕੁਰਸੀਆਂ ਦੇ ਵਿੱਚ ਕੁੱਤਿਆਂ ਨੂੰ ਹੱਥ ਮਿਲਾਵਾ ਜਾਂਦਾ ਆਹ ਵੇਖੋ ਲੈ ਬੋਲਿਆ ਆਹ ਦੇਖੋ ਜਰਾ ਇਹ ਸਾਰੇ ਭਾਜਨ ਬਾਹਰੋਂ 200 ਬੰਦੇ ਲਿਆਂਦੇ ਆ ਬਾਹਰੋਂ ਦੋ ਫਿਰ ਚਲਾਉਣੇ ਫਿਰ ਚਲਾਉਣੇ ਆਪਾਂ ਦੁਬਾਰਾ ਚਲਾਵਾਂਗੇ ਆਵੋ ਪਹੁੰਚੀ ਹੋਈ ਆ ਆਲਰੇਡੀ ਇਹ ਪਹੁੰਚੀ ਹੈ ਤਾਂ ਹੀ ਤੇ ਮੇਰੇ ਕੋਲ ਪਹੁੰਚੀ ਹੈ ਹੈ ਅੱਛਾ ਮਾੜੀ ਤਿੜੀ ਕੁਰਸੀ ਚਾਹੁੰਦਾ ਨੀ ਇਹ ਇਹਦੀ ਡਿੱਗੀ ਫਿੱਟ ਨਹੀਂ ਹੁੰਦੀ ਉਹਦੇ ਚ ਵੱਡਾ ਕੁਰਸਾ ਲਿਆ ਕੇ ਦੇਖਦੇ ਉਹਦੇ ਚ ਬਹਿੰਦਾ ਹੈ ਇਹ ਦੇਖੋ ਸਹੀ ਤੁਸੀਂ ਸਵਾਲ ਇਹ ਹੈ ਕਿ ਰੱਬ ਭਾਗ ਲਾਉਂਦਾ ਹੈ ਇਹ ਜੇਤਲੀ ਨੂੰ ਲੈ ਕੇ ਆਏ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਇਹ ਜੇਤਲੀ ਨੂੰ ਲੈ ਕੇ ਆਇਆ ਸੀ ਇੱਥੇ ਤੇ ਉਹਨੂੰ ਜਾ ਕੇ ਕਹਿੰਦਾ ਜੇਤਲੀ ਸ਼ਾਹ ਤੁਸੀਂ ਸਿਰਫ ਸਾਈਨ ਕਰ ਦੇਣਾ ਤੇ ਸਰਟੀਫਿਕੇਟ ਅਸੀਂ ਦਿਆਂਗੇ ਅੰਮ੍ਰਿਤਸਰ ਤੁਸੀਂ MP ਬਣਾ ਗਏ ਜਿੱਦਣ ਜੇਤਲੀ ਸਾਹਿਬ ਪਹਿਲੀ ਵਾਰ ਆਏ ਮੈਨੂੰ ਉਹਨੇ ਕਿਹਾ ਕਿ ਅੰਮ੍ਰਿਤਸਰ ਛੱਡ ਦੇ ਕਾਕਾ ਕਿਉਂਕਿ ਸਿੱਧੂ 4ਥੀ ਵਾਰ MP ਬਣਦਾ ਇਹਦੀ ਭੈਣ 2ਜੀ ਵਾਰ ਬਣਦੀ ਕੁਰਕਸ਼ੇਤਰੋਂ ਲੜ ਇਲੈਕਸ਼ਨ ਕੁਰਕਸ਼ੇਤਰੋਂ ਲੜ ਤੇ ਮੈਂ ਲੜੂ ਅੰਮ੍ਰਿਤਸਰੋਂ
ਮੈਂ ਕਹਾਂ ਜੀ ਨਵਜੋਤ ਸਿੰਘ ਸਿੱਧੂ ਇਸ ਗੁਰੂ ਘਰ ਦਾ ਕੂਕਰ ਹੈ ਨੌਕਰ ਹੈ ਨਾ ਹਾਰ ਚ ਨਾ ਜਿੱਤ ਦੇ ਵਿੱਚ ਪ੍ਰਸ਼ਾਦ ਬਣਦਾ ਹੈ ਗੁਰੂ ਦੀ ਨਗਰੀ ਦਾ ਇਸ ਕਰਕੇ ਗੁਰੂ ਦਾ ਕੂਕਰ ਇਹ ਗੁਰੂ ਦੀ ਨਗਰੀ ਛੱਡ ਕੇ ਨਹੀਂ ਜਾਏਗਾ ਵਚਨ ਛੱਡ ਕੇ ਨਹੀਂ ਜਾਏਗਾ ਔਰ ਗੁਰੂ ਘਰ ਨਾਲ ਦਗਾ ਨਾ ਮੈਂ ਐਮ ਪੀ ਲੜਿਆ ਨਾ ਮੈਂ ਆਈ ਐਡ ਬੀ ਮਿਨਿਸਟਰੀ ਲਿੱਤੀ ਇਹਨਾਂ ਦੀ ਤੇ ਜਦੋਂ ਜੇਤਲੀ ਸਾਹਿਬ ਆਇਆ ਇਹ ਲੰਬੂ ਉਹਦੇ ਨਾਲ ਇੱਕ ਉਹ ਜੋਸ਼ੀ ਕਾਲਾ ਬਾਮਣ ਸਮਝ ਨਹੀਂ ਤੇ ਨਾਲ ਜੇਤਲੀ ਖੜਾ ਹੈ ਜੇਤਲੀ ਸਾਹਿਬ ਹੈ ਐ ਕਰਕੇ ਉਹਨੇ ਐ ਜੇ ਕਰਕੇ ਕੀਤਾ ਨਾ ਗੁਬਾਰਾ ਉਡਾਇਆ ਐ ਕਰਕੇ ਪਾੜ ਪਾੜ ਗਿਆ ਇਹਦੀ ਦਾੜੀ ਮੱਚ ਗਈ ਮੂੰਹ ਕਾਲਾ ਹੋ ਗਿਆ ਐ ਧੋਣ ਐ ਜੇਤਲੀ 1.5 ਲੱਖ ਵੋਟਾਂ ਤੇ ਠੁੱਕਿਆ ਇਹ ਸਿੱਧੂ ਨੂੰ ਉਦੋਂ ਦੇ ਕੱਢਣਾ ਚਾਹੁੰਦੇ ਆ ਇਹ ਸਿੱਧੂ ਤੇ ਸਾਜ਼ਿਸ਼ਾਂ ਉਦੋਂ ਦੀਆਂ ਕਰਦੇ ਕੇਸ ਕਢਾਏ ਟ੍ਰੇਨ ਟ੍ਰਾਈਡੀ ਪਾਈ ਮੈਂ ਕੇਰਲਾ ਫਿਰਦਾ ਸੀ ਇਹਨਾਂ ਕਿਹੜੀ ਸਾਜ਼ਿਸ਼ ਨਹੀਂ ਕੀਤੀ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਚੋਂ ਕੱਢਣ ਦੀ ਤੇ ਕੋਈ ਬੰਦਾ ਹੈ ਜਿਹਨੇ 5-6 ਸਾਲ ਦੀ ਰਾਜ ਸਭਾ ਭਗਾ ਕੇ ਮਾਰੀ ਹੋਵੇ ਔਰ ਕਿਹਾ ਹੋਵੇ ਮੈਂ ਇਹਨਾਂ ਚੋਰਾਂ ਡਾਕੂਆਂ ਦੇ ਨਾਲ ਨਹੀਂ ਖੜੂੰਗਾ ਇਹਨਾਂ ਦੀ ਕੰਪੇਨ ਨਹੀਂ ਕਰੂੰਗਾ ਤੇ ਪੰਜਾਬ ਵਾਪਸ ਜਾਊਂਗਾ ਜੋ ਦੱਸੋ ਬੰਦਾ ਕਰੂੰਗਾ ਰਾਜਾ ਸਿੰਘ ਜੀ ਲੋਕਾਂ ਦੀ ਕਣਕ ਹੋ ਗਈ ਜਦੋਂ ਮੇਰੇ ਕੋਲ ਪੈਸੇ ਹੁੰਦੇ ਸੀ 40 ਲੱਖ ਰੁਪਇਆ ਦੇ ਕੇ ਆਇਆ 1.5 ਕਰੋੜ ਰੁਪਇਆ ਪਹਿਲੇ ਸਾਲ ਪੌਦੇ ਲਾਉਣ ਨੂੰ ਦਿੱਤੇ ਇਹਨੂੰ ਪੁੱਛੋ ਇਹਦੇ ਕੋਲ ਹਰਾਮ ਦੇ ਖਰਬਾ ਰੁਪਈਏ ਕਦੇ ਮਰੀ ਜੂਨ ਆਪਣੇ ਜੀਜੂ ਦੀ ਦਿੱਤੀ ਹੈ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਦੇ 2.5 ਲੱਖ ਦਾ ਬਿੱਲ ਲਾਇਆ ਔਲਖ ਸਾਹਿਬ ਨੂੰ ਦਿੱਤੇ ਕੋਈ ਸਹਾਨ ਨਹੀਂ ਕੀਤਾ ਇਹ ਪੰਜਾਬ ਮੇਰੀ ਮਾਤਰ ਭੂਮੀ ਹੈ ਮੈਨੂੰ ਰੱਬ ਤੋਂ ਵੱਧ ਪੰਜਾਬ ਹੈ ਮੈਨੂੰ ਇਸ਼ਕ ਹੈ ਇਸ ਪੰਜਾਬ ਦੇ ਨਾਲ ਇਸ ਕਰਕੇ ਮੈਂ ਬਦਲੇ 'ਚ ਕੁਛ ਨਹੀਂ ਮੰਗਦਾ ਮੈਂ ਇੰਨਾ ਹੀ ਮੰਗਦਾ ਕਿ ਸੱਚ ਵੱਲ ਖੜੋ ਬਾਬੇ ਨਾਨਕ ਦੇ ਫਲਸਫੇ ਵੱਲ ਖੜੋ ਧਰਮ ਵੱਲ ਖੜੋ ਇਮਾਨ ਵੱਲ ਖੜੋ ਤੇ ਜੇ ਖਾਨਾ ਚਿੱਟਾ ਵੇਚਣ ਵਾਲਿਆਂ ਨਾਲ ਤੇ ਫਿਰ ਕੋਈ ਸ਼ਰੀਫ ਆਦਮੀ ਕੋਈ ਇਮਾਨਦਾਰ ਆਦਮੀ ਕੋਈ ਜੁਰਤ ਵਾਲਾ ਆਦਮੀ ਰਾਜਨੀਤੀ ਜਾਣ ਦੀ ਜੁਰਤ ਨਹੀਂ ਕਰੇਗਾ ਫਿਰ ਜ਼ਿੰਮੇਵਾਰ ਤੁਸੀਂ ਹੋ ਮੈਂ ਤੇ ਵਿਕਾਸ ਨੂੰ ਆਪਣਾ ਇਮਾਨ ਮੰਨਦਾ ਭੁੱਖਿਆਂ ਨੂੰ ਰਜਾਣਾ ਰੋਂਦਿਆਂ ਨੂੰ ਹਸਾਉਣਾ ਤੇ ਸਮਾਜ ਦੀ ਹਰ ਰਾਹ ਦੇ ਰੋੜੇ ਨੂੰ ਹਟਾਉਣਾ ਜੇ ਮੈਂ ਕੀਤਾ ਇਸ ਪਿੰਡ 'ਚ ਤੇ ਵੋਟਾਂ ਪਾ ਦਿਓ ਪਰ ਇੰਨਾ ਮੈਂ ਤੁਹਾਨੂੰ ਕਹਿਣਾ ਇਹ ਲੰਬੂ ਇੱਕ ਬਿਮਾਰੀ ਹੈ ਇਹ ਇੱਕ ਵਾਰ ਲਿਆਂਦੀ ਕੋੜ ਬਣ ਕੇ ਫੁੱਟੂਗੀ ਮੁਗਲ ਦੇ ਵਿੱਚ ਯਾਦ ਰੱਖਿਓ ਮੈਂ ਠੋਕ ਕੇ ਕਹਿਣਾ ਇਸ ਗੱਲ ਇਹਨੇ ਅਕਾਲੀ ਨੂੰ ਖਾਲੀ ਦਲ ਬਣਾਤਾ ਅਕਾਲੀ ਦਲ ਨੂੰ ਇਹਨੇ ਖਾਲੀ ਦਲ ਬਣਾਤਾ ਢੀਂਡਸੇ ਤੋਂ ਲੈ ਕੇ ਸਭ ਛੱਡ ਕੇ ਚਲੇ ਗਏ ਜਿਹੜੀ ਪਵਿੱਤਰ ਜਮਾਤ ਸੀ ਇਹਨੇ ਉਹਨੂੰ ਜਦਾਦ ਬਣਾ ਲਿਆ ਤੇ ਦੂਜੇ ਪਾਸੇ ਉਹ ਕੇਜਰੀਵਾਲ ਸਾਰਾ ਕਹਿੰਦੇ ਸੀ ਪਿਛਲੀ ਵਾਰ 110 ਸੀਟਾਂ ਕੇਜਰੀਵਾਲ ਕੇਜਰੀਵਾਲ ਸਰੋ ਪਜਾ ਤੇਰੇ ਨਾਲ ਤੇ ਕੁਕੜੀ ਦੇ ਫੰਗਾਂ ਵਾਂਗ ਖਿਲਰ ਗਿਆ ਝੜ ਸੀਟਾਂ ਆਈਆਂ 20 ਤੇ ਮੈਂ ਉੱਠਿਆ ਵਿਧਾਨ ਸਭਾ 'ਚ ਮੈਂ ਕਿਹਾ ਕੇਜਰੀਵਾਲ ਕੇਜਰੀਵਾਲ ਆਹ ਕੀ ਬਣਿਆ ਤੇਰੇ ਨਾਲ 8 ਲੱਖ ਨੌਕਰੀ ਦਊ ਦਿੱਤੀ 440 ਅੱਜ ਕਹਿੰਦਾ 1000 ਰੁਪਇਆ ਦੇਵਾਂਗੇ ਔਰਤਾਂ ਨੂੰ ਫਾਰਮ ਜੇ ਭਰਾਈ ਜਾਂਦਾ ਦੱਸੋ ਤੁਹਾਡੀ ਬਿਜਲੀ ਘੱਟ ਹੋਈ ਹੈ ਕਿ ਨਹੀਂ ਹੋਈ ਦੱਸੋ ਦੱਸੋ ਕਿਸੇ ਕਿਸਾਨ ਨੂੰ ਹੋਈ ਹੈ ਕਿ ਨਹੀਂ ਹੋਈ ਦੱਸੋ ਕਿਸੇ ਕਿਸਾਨ ਨੂੰ ਅੱਜ ਤੱਕ ਬਿਜਲੀ ਦਾ ਬਿੱਲ ਦੇਣਾ ਪਿਆ ਇਹਨੇ ਕਿਹੜੇ ਕਿਸਾਨ ਨੂੰ ਦਿੱਤਾ 14,000 ਕਰੋੜ ਰੁਪਇਆ ਅਸੀਂ ਸਬਸਿਡੀ ਦਿੰਦੇ ਹਾਂ ਤੇ ਕਿ ਨਹੀਂ ਦਿੰਦਾ 1200 ਕਰੋੜ ਇਹ ਇੰਡਸਟਰੀ ਵਾਲਿਆਂ ਨੂੰ 13 ਰੁਪਇਆ ਦਿੰਦਾ ਅਸੀਂ 9 ਰੁਪਇਆ ਦਿੰਦੇ ਇਹ ਕਿੱਧਰ ਦਾ ਪਾਟੇ ਖਾਂ ਹੈ ਇਹਦੀ ਕੈਬਨਿਟ 'ਚ ਕੋਈ ਜਨਾਨੀ ਹੈ ਕੋਈ ਔਰਤ ਹੈ ਕੋਈ ਮਾਂ ਧੀ ਭੈਣ ਹੈ ਕੋਈ ਪੰਜਾਬੀ ਹੈ ਦਿੱਲੀਓ ਰਿਮੋਟ ਕੰਟਰੋਲ ਨਾਲ ਪੰਜਾਬ ਨੂੰ ਚਲਾਉਣਾ ਚਾਹੁੰਦੇ ਆ ਪਹਿਲਾਂ ਹੀ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਸੂਬੀ ਬਣਾ ਕੇ ਖੜਾ ਕਰਤਾ ਹੁਣ ਦਿੱਲੀ ਵਾਲੇ ਕਾਲੇ ਅੰਗਰੇਜ਼ ਨਚਾਉਣਗੇ ਸਾਨੂੰ ਹੈ ਮੈਨੂੰ ਦੱਸੋ ਨਾ ਇਹ ਐਡਾ ਘਬਰਾਉਂਦਾ ਚੰਗੇ ਬੰਦਿਆਂ ਤੋਂ ਇਹਨੇ ਉੱਠਣ ਹੀ ਨਹੀਂ ਦੇਣਾ ਕਿਸੇ ਨੂੰ ਜਦੋਂ ਨਵਜੋਤ ਸਿੰਘ ਸਿੱਧੂ 1000 ਰੁਪਈਏ ਟਰਾਲੀ ਲਈ ਲੜਦਾ ਰੇਤੇ ਬਜਰੀ ਲਈ ਲੜਦਾ ਸ਼ਰਾਬ ਨੀਤੀ ਲਈ ਲੜਦਾ ਕੇਵਲ ਨੂੰ ਤੁਹਾਨੂੰ 200 ਰੁਪਈਏ ਦੇਣ ਨੂੰ ਲੜਦਾ ਇਹਨੇ ਮਜੀਠੀਏ ਦੇ ਥੁੱਕ ਕੇ ਪੈਰ ਚੱਟੇ ਤੇ ਮਾਫੀ ਮੰਗੀ ਬੋਲੋ ਨਹੀਂ ਮੰਗੀ ਦੱਸੋ ਚਲੋ ਮੰਗੀ ਅੱਜ ਕਹਿੰਦਾ ਨਸ਼ਾ ਮੁੱਦਾ ਹੀ ਨਹੀਂ 22,000 ਟੀਚਰ ਮੈਂ ਉਹਨਾਂ ਦੇ ਨਾਲ ਖੜ ਕੇ ਦਿੱਲੀ ਦੇ ਵਿੱਚ ਇਹਦੇ ਖਿਲਾਫ ਧਰਨਾ ਦੇ ਕੇ ਆਇਆ ਡੇਲੀ ਵੇਜਾਂ ਦੇ ਉੱਤੇ ਰੱਖਿਆ ਨੇ 15-15 ਦਿਨ ਦੇ ਕੰਟਰੈਕਟ ਦੇ ਉੱਤੇ
ਤੇ ਹੁਣ ਕਹਿੰਦਾ 1000 ਰੁਪਈਆ ਦੂੰ 17 18 ਸਾਲ ਤੋਂ ਉੱਤੇ ਵਾਲੀ ਜਨਾਨੀ ਨੂੰ। ਕਿਉਂ ਬਾਈ 17 ਸਾਲ ਵਾਲੀ ਤੇਰੀ ਲੱਗਦੀ ਨਹੀਂ ਕੁਛ ਤੇ 16 ਸਾਲ ਵਾਲੀ ਕੁੜੀ ਕੁਛ ਨਹੀਂ ਹੈ। ਲਓ ਮੈਂ ਤੁਹਾਨੂੰ ਕਹਿੰਦਾ ਪੰਜਾਬ ਕਾਂਗਰਸ ਐਤਕੀ ਅਗਰ ਜਿੱਤੀ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋਣ ਦੇ ਨਾਤੇ ਮੈਂ ਵਚਨ ਦਿੰਦਾ ਤੁਹਾਨੂੰ ਹਰੇਕ ਧੀ ਭੈਣ ਮਾਂ ਨੂੰ ਜਿਹੜੀ ਸਵੇਰੇ ਚੁੱਲ੍ਹਾ ਫੂਕਦੀ ਹੈ ਬੱਚੇ ਤਿਆਰ ਕਰਕੇ ਸਕੂਲੇ ਭੇਜਦੀ ਹੈ ਜਿਹੜੀ ਸਾਰੀ ਰਾਤ ਚੁੱਲ੍ਹੇ ਦੇ ਵਿੱਚ ਦਲਦਲ ਦੇ ਵਿੱਚ ਫਸੀ ਰਹਿੰਦੀ ਹੈ ਉਹਨੂੰ ਸਨਮਾਨ ਦੇਏਗੀ ਕਾਂਗਰਸ 1100 ਰੁਪਈਏ ਤੇ 8 ਸਿਲੰਡਰ ਸਾਲ ਦੇ ਫ੍ਰੀ ਦੇ 1100 ਰੁਪਈਏ 8 ਸਿਲੰਡਰ ਫ੍ਰੀ 2% ਰਜਿਸਟਰੀਆਂ ਔਰਤਾਂ ਦੇ ਨਾਂ ਤੇ ਜਿਹੜਾ ਕਰਾਊ ਧੀ ਭੈਣ ਮਾਂ ਦੇ ਨਾਂ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਲੱਗੇਗੀ। ਤੀਸਰੀ ਗੱਲ ਇਹ ਕਹਿੰਦਾ 18 ਸਾਲ ਤੋਂ ਉੱਤੇ ਜਿਹੜੀ ਪੰਜਵੀਂ ਪੜੂ 5000 ਜਿਹੜੀ 10ਵੀਂ ਪੜੂ 15000 ਜਿਹੜੀ 12ਵੀਂ ਪੜੀ ਉਹਨੂੰ 20000 ਰੁਪਈਏ ਦੇ ਨਾਲ ਕੰਪਿਊਟਰ ਠੋਕ ਕੇ ਦੇਵਾਂਗੇ। ਅਜੇ 8-10 ਪੁਆਇੰਟ ਨੇ ਜਿਹੜੀ ਕਾਂਗਰਸ ਪਾਰਟੀ ਅਨਾਊਂਸ ਕਰੂਗੀ। ਇਸ ਕਰਕੇ ਮੂੰਹ ਲਾ ਲਿਓ ਜੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਹੋ ਤੇ ਜ਼ੁਲਮ ਸਹਿਣਾ ਛੱਡ ਦਿਓ ਧਰਨਾ ਟੁਰਨਾ ਛੱਡ ਦਿਓ। ਉਹ ਲੰਬੂ ਮੇਰੇ ਵਰਕਰ ਵੱਲ ਅੱਖ ਕੱਢੀ ਨਾ ਮੈਂ ਅੱਖਾਂ ਕੱਢ ਲੂ ਤੇਰੀਆਂ ਫਿਰ ਅੰਨਾ ਮਾਰੂ ਅੰਨੀ ਨੂੰ ਤੇ ਕਸੋਨ ਵਜੂ ਥਮੀ ਨੂੰ। ਵੈਰੀ ਗੁੱਡ ਧਰਨਾ ਬੰਦ ਕਰੋ ਕਾਇਰ ਆਦਮੀ ਰੋਜ਼ 50 ਵਾਰ ਮਰਦਾ ਤੇ ਬਹਾਦਰ ਜੀਵਨ ਦੇ ਵਿੱਚ ਇੱਕ ਵਾਰ ਆ ਸੁੱਖਾ ਫਿਰਦਾ ਦੇਖੋ ਕੁਰਸੀਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਕੁੱਤਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਇਹਨਾਂ ਕੋਈ ਬੰਦਾ ਹੈ ਨਹੀਂ ਇੱਥੇ ਦਾ ਬਾਹਰਲੇ ਬੰਦੇ ਲਿਆ ਕੇ ਇਹ ਡਰੇ ਇਸ ਕਰਕੇ ਵੀ ਸਿੱਧੂ ਆਊ ਸਾਡੀਆਂ ਦੁਕਾਨਾਂ ਬੰਦ ਕਰੋ ਇਸ ਕਰਕੇ ਦੋਵੇਂ ਹੱਥ ਖੜੇ ਕਰਕੇ ਗੁਰੂ ਦਾ ਨਾਰਾ ਬੁਲੰਦ ਕਰ ਦਿਓ ਦੋਵੇਂ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਜੈ ਕਰ ਵੀਰ ਬਜਰੰਗੀ ਮੈਂ ਕਹਿਣਾ ਕਿ ਇਹ ਇਲੈਕਸ਼ਨ ਅਗਲੇ ਇਲੈਕਸ਼ਨ ਲਈ ਨਹੀਂ ਵੀਰੋ ਇਹ ਇਲੈਕਸ਼ਨ ਅਗਲੀ ਪੀੜ੍ਹੀ ਦੇ ਲਈ ਲੜ ਰਹੇ ਤੇ ਜੇ ਅਗਲੀ ਪੀੜ੍ਹੀ ਬਚਾਉਣੀ ਹੈ ਤੇ ਵੋਟਾਂ ਹੱਕ ਸੱਚ ਨੂੰ ਪਾਈ ਪੰਜਾਬ ਨੂੰ ਪਾਈ। ਬਹੁਤ ਬਹੁਤ ਧੰਨਵਾਦ ਬੋਲੇ ਸੋ ਰਿਹਾ।